मैनू नहीं लग्या भी कोई भी जिहड़ा पात्र है वो इस मूवी के अंदर इंटरवल तक भी बेवजह। जदों मैं मूसा जट देखा सी ना, जदों एको दम मतलब भावें बहुत थोड़े सीन से मूसा जट च देखो हौली हौली पॉलिश हो के कोई भी चीज़ें निखरदी आ, पहला नालों हुण फर्क हुण नालों हुण आपस दे विच डिसाइड करना चाहिए इन्हां नूं कि फिल्मां नूं गैप दे के रिलीज़ करन, थिएटर च आके फैसला करिया करन, घर बैठे किसी दे कहिक हाए है ना। हर प्रोड्यूसर जिस बंदा दे भी पैसा लगा या डायरेक्टर है उन्होंने भी फटाफट फिल्म आ जाए। कोविड तो बाद अलग तरीके सोचने लग गए, पहले अलग तरीके सोच सी फीडबैक्स तो मेरा मेरी प्रॉब्लम है साड़ी ऑडियंस में शिकायत होंगी है भी यार मज़ा नहीं आता, स्क्रिप्ट नहीं ठीक होंगी, कहानी नहीं ठीक होंगी। असी कोशिश की है क्रिटिक्स में पूछिए ना ज़्यादा कि वधिया लगी कि नहीं, ईवन उन्होंने भी रिव्यू वधिया है। मैं उन्होंने जो इनवाइट करती अज तो जरूर आते, तो उन्होंने नाल से उन्होंने खेत गए से सिद्धू जी आप से उन्होंने फादर से, तो मैं नहीं लगता कि वह दोबारा कदम नॉर्मल भी हो सकते हैं, बहुत व्डा घाटा है उन्होंने लिए, कला कला मुंडा से। मैं बहुत ज़्यादा इमोशनल हो गई सी, एक तो अपना सपना पूरा हों देख के। सत श्रीकाल जी, मैं थोड़ा अपना सत्ती तुम्हें देख रहे हो चैनल सत रंग, चैनल सत रंग तुम मेरे वक्ो वक्री वीडियोज़ देख रहे हो, तो अज है 9 दिसंबर तो फिल्म रिलीज़ हो रही है पंजाबी तेरे लिए, हरीश वर्मा ते सुरताज बराड़ इस मुख्य भूमिकावान दिखाई देंगे। सो फिल्म के प्रीमियर के मौके पहुंचे हैं, सो आओ चलते हैं तो फिल्म की स्टारकास्ट के नाल भी गलबात करा, तो जाणांगे फिल्म उन्होंने किवें दी लगी अज प्रीमियर के मौके देखने तो बाद, क्योंकि फिल्म अज रिलीज़ भी हो चुकी है, सो वो भी सारा कुछ जाणांगे तो टीम ने पूरी गलबात करा। सो आओ चलते हैं तो गल करते हैं तेरे लिए फिल्म की टीम के नाल। जो 9 दिसंबर से फिल्म तेरे लिए प्रीमियर के उत्ते पहुंचे हुए हैं, तो साढ़े नाल बहुत ही एक लैजेंडरी बहुत प्यारी आवाज़ जसविंदर बराड़ जी खड़े ने। सत श्रीकाल। हाँ जी सत श्रीकाल। सत श्रीकाल हाल चाल है? ठीक मेरे वालों प्यार भाजी। सत श्रीकाल। बहुत अच्छा जी। तो थोड़े लिए स्पैशल प्यार है थोड़े लिए, क्योंकि तुम जसी जी के बेटे हो जी। हाँ थैंक यू सो मच जी। तो मैम फिल्म देख रहे हैं तेरे लिए पहला, सो फिल्म किदा की लग रही, क्योंकि इंटरवल होया अजे तक, तो सो किदा की लग रही है? ये मेरी शुरू तो आता मेरे नेचर में तुम जानते हो है ना, भी मैंने सब तो वड्डी गल इस फिल्म च ये वधिया लगी भी हाल तक इंटरवल तक एक क्रेज़ बनया होया भी ये चीज़ क्यों हो रही है, की रीज़न है। कहिंदे जदों इंटरवल तक देखने वाले नूं ये ना पता लगे भी ये मूवी च हुण अगे की होगा, ये चीज़ क्यों हो रही है, उदों मैं मानती हाँ भी फिल्म हिट है ना, बहुत अच्छी है, हर पात्र ने बहुत अच्छा काम किया, बहुत सोच समझ के किया। मैनू नहीं लग्या भी कोई भी जिहड़ा पात्र है वो इस मूवी के अंदर इंटरवल तक भी बेवजह। बहुत वधिया जी। तो तुसी किनू चेयर अप करने लिए अज पहुंचे हो स्पैशली? वैसे तो सारी टीम ही खास होंगी है, पर स्पैशली जिन्हें करके अज जसविंदर बराड़ जी स्पैशल उतों बठिंडे चल के इधर चंडीगढ़ पहुंचे? मैं राज बराड़ जी की बहुत रिस्पैक्ट करती सी, उन्होंने मैं बहुत प्यार दिता सीगा, मेरी बलकारण खेला जी नाल टेप की सीगी, उदों उन्होंने मैनू एक आशीर्वाद ही दिता सी भी तू बहुत अच्छी सिंगर बनेगी, तो स्पैशल उन्हां दी वजह करके फिर जोश नाल सबताज नाल भाभी जी होरियां नाल हमेशा मेरा बहुत प्यार रहा, तो मैं इस फैमिली करके स्पैशल बठिंडा तो अज तेरे लिए मूवी तेरे लिए पर आई सबताज लई। क्या बात है, बहुत खूबसूरत गल। तो मैम जिवें हुण सरताज जी ने है ना, तुसीं तो क्योंकि बचपन तो देखिया उन्होंने है ना राज बराड़ जी करके सारे फैमिली दे नाल विच रहे हो, तो जिवें हुण आपां गल करिए कि उन्होंने दूजी मूवी है, पहला उन्होंने मूसा जट कीती है ना, देखना स्पैशल देखना इस जी, तो हुण ये दूसरी मूवी है, किन्ना क फर्क लगता है कि पहली मूवी नाल हुण दूजी? बहुत ज़्यादा, बहुत नहीं, जदों मैं मूसा जट देखा सी ना, जदों एको दम मतलब भावें बहुत थोड़े सीन से मूसा जट च, पर कहिंदे हुंदे ने जी जिहड़ा जौहरी उह परख लैंदा, तो मैं उदों भी मेरे हसबेंड नाल आए से, मैं कहा सी, मैं कहा कुड़ी ने कुछ बनना, तो बाकी ये हमेशा सब तो वधिया गल इहदी है भी ये वड्डियां दा सत्कार करदी है, उन्हां दीआं विशेज़ लैंदी है, तो फिर इहो जिहे बच्चे अगे क्यों ना वधणगे है ना, तो बहुत इंप्रूवमेंट है, बहुत ज़्यादा बहुत। तो लास्ट दे विच की मैसेज देना चाहोगे ऑडियंस नूं? कोई गल्लां तां बहुत सारियां करन नूं पईआं ने, बट क्योंकि फिल्म भी शुरू होने वाली है, उधर इंटरवल दे विच खड़ के बिल्कुल गल कर रहे हैं, तो लास्ट ऑडियंस नूं की मैसेज देना चाहोगे? मैं बस ऑडियंस नूं यही कहना चाहांगी कि थिएटर च आके फैसला करिया करन, घर बैठे किसी दे कहिक हाए है ना, जां कई बार किसी फिल्म दी ऐड नहीं हुंदी जां यो नहीं हुंदा, इहदा सारा कुछ भरपूर होया, साफ सुथरी एक परिवारक मूवी है, तो इहनूं जरूर देखण,
ਅਤੇ ਜਿਹੜਾ ਵੀ ਪ੍ਰੋਡਿਊਸਰ ਜਿਹੜੇ ਫਿਲਮੀ ਐਕਟਰ ਜੋ ਵੀ ਫਿਲਮ ਦੇ ਅੰਦਰ ਵਰਕ ਕਰਦਾ ਉਹ ਬੜੀ ਮਿਹਨਤ ਨਾਲ ਕਰਦਾ। ਇੱਕ ਉਹ ਕਹਿੰਦੇ ਨੇ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ ਪਰ ਮਾਲੀ ਨੂੰ ਸ਼ਾਬਾਸ਼ੀ ਦੇਣ ਤੁਸੀਂ ਜ਼ਰੂਰ ਆਇਆ ਕਰੋ। ਸਾਰੇ ਐਕਟਰਾਂ ਨੇ ਉਸ ਮਾਲੀ ਵਾਂਗੂ ਦਿਲੋਂ ਬਹੁਤ ਮਿਹਨਤ ਕੀਤੀ। ਥੈਂਕ ਯੂ ਸੋ ਮੱਚ ਮੈਮ, ਥੈਂਕ ਯੂ ਸੋ ਮੱਚ। ਅਤੇ ਫਿਲਮ ਤੇਰੇ ਲਈ ਦੀ ਪ੍ਰੀਮੀਅਰ 'ਤੇ ਆ ਅਤੇ ਸਾਡੇ ਨਾਲ ਸਰਤਾਜ ਬਰਾੜ ਜੀ ਦੇ ਮਦਰ, ਉਹ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਥੈਂਕ ਯੂ ਸੋ ਮੱਚ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਕਿ ਅੱਜ ਫਿਲਮ ਲੱਗ ਗਈ ਹੈ, ਰਿਸਪੋਂਸ ਆਡੀਅੰਸ ਦੇਣਾ ਸ਼ੁਰੂ ਕਰਤਾ ਆਡੀਅੰਸ ਨੇ, ਸੋ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ। ਥੈਂਕ ਯੂ ਸੋ ਮੱਚ। ਔਰ ਅਸੀਂ ਨਾ ਸੁਬਹਾ ਤੋਂ ਹੀ ਦੇਖ ਰਹੇ ਸੀਗੇ ਕਿ ਕੀ ਰਿਸਪੋਂਸ ਆ ਰਿਹਾ, ਵਾਕਈ ਅੱਛਾ ਰਿਸਪੋਂਸ ਆ ਰਿਹਾ ਔਰ ਮੈਨੂੰ ਦੇਖ ਕੇ ਨਾ ਕੁਛ ਚੰਗਾ ਲੱਗਦਾ, ਮੈਂ ਪੱਕਾ ਬੋਲ ਦੇਣਾ ਸੀਗਾ, ਬਟ ਮੈਨੂੰ ਬਹੁਤ ਹੀ ਅੱਛੀ ਲੱਗ ਰਹੀ ਹੈ ਮੂਵੀ। ਬਿਲਕੁਲ ਹਟ ਕੇ ਜੇ ਕੋਨਸੈਪਟ ਹੈ, ਈਵਨ ਸਵਿਤਾਜ ਦੇ ਜਿਹੜਾ ਕਰੈਕਟਰ ਹੈਗਾ ਉਹਦੇ ਸ਼ੇਡਸ ਬੜੇ ਅਲੱਗ ਅਲੱਗ ਦਿਖ ਰਹੇ, ਪਰ ਮੈਂ ਥੋੜ੍ਹਾ ਹੋ ਰਹੀ ਸੀ ਨਹੀਂ ਨਹੀਂ ਮੇਰੀ ਬੇਟੀ ਨਹੀਂ ਇੱਦਾਂ ਹੋ ਸਕਦੀ। ਸੋ ਥੋੜ੍ਹੀ ਆਪਣੇ ਕੈਰੀਅਰ ਨੂੰ ਲੈ ਕੇ ਜਿਹੜੀ ਉਹ ਬੜੀ ਸਟਰੋਂਗ ਹੈ, ਇੱਦਾਂ ਤਾਂ ਉਹ ਹੈਗੀ ਹੈ, ਤਾਂ ਬਸ ਮਤਲਬ ਮੈਨੂੰ ਆਲ ਓਵਰ ਬਹੁਤ ਅੱਛਾ ਲੱਗ ਰਿਹਾ ਜੀ। ਅਤੇ ਅੱਜ ਕਿੰਨਾ ਕੁ ਫਰਕ ਦੇਖਦੇ ਹੋ ਕਿ ਮੂਸਾ ਜੱਟ ਤੋਂ ਬਾਅਦ ਜਿਵੇਂ ਅੱਜ ਦੂਸਰੀ ਮੂਵੀ ਹੈਗੀ ਹੈ, ਸੋ ਕਿੰਨਾ ਕੁ ਫਰਕ ਦੇਖਦੇ ਹੋ ਐਕਟਿੰਗ ਦੇ ਵਿੱਚ ਜਿਵੇਂ ਸਰਤਾਜ ਜੀ? ਦੇਖੋ ਹੌਲੀ ਹੌਲੀ ਪੋਲਿਸ਼ ਹੋ ਕੇ ਕੋਈ ਵੀ ਚੀਜ਼ ਨਿਖਰਦੀ ਆ ਪਹਿਲਾਂ ਨਾਲੋਂ, ਹੁਣ ਫਰਕ ਹੋਣ ਨਾਲੋਂ, ਹੈ ਨਾ? ਤਾਂ ਬਟ ਉਹ ਸਟਾਰਟਿੰਗ ਤੋਂ ਇਹੀ ਸੋਚਿਆ ਉਹਨੇ, ਤਾਂ ਮੇਰੇ ਖਿਆਲ 'ਚ ਬਹੁਤ ਅੱਛਾ ਕਰ ਰਹੀ, ਬਹੁਤ ਹੀ ਅੱਛਾ ਕਰ ਰਹੀ। ਆਈ ਐਮ ਸੈਟਿਸਫਾਈਡ। ਧੰਨਵਾਦ, ਥੈਂਕ ਯੂ ਸੋ ਮੱਚ। ਅਤੇ ਆਪਾਂ ਫਿਲਮ ਦੇਖਦੇ ਹਾਂ ਅਤੇ ਬਾਅਦ 'ਚ ਗੱਲਬਾਤ ਕਰਦੇ ਹਾਂ। ਥੈਂਕ ਯੂ ਸੋ ਮੱਚ। ਥੈਂਕ ਯੂ। ਤੇਰੇ ਲਈ ਫਿਲਮ ਦੇਖਣ ਤੋਂ ਬਾਅਦ ਅੱਜ ਪ੍ਰੀਮੀਅਰ ਦੇ ਮੌਕੇ ਸਾਡੇ ਨਾਲ ਪਹੁੰਚੇ ਹੋਏ ਨੇ ਵਨ ਐਂਡ ਓਨਲੀ ਅਸ਼ੋਕ ਮਸਤੀ ਭਾਅ ਜੀ। ਸਤਿ ਸ਼੍ਰੀ ਅਕਾਲ ਭਾਅ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ? ਮੈਂ ਬਹੁਤ ਅੱਛਾ ਜੀ। ਅੱਜ ਬੜੇ ਚਿਰ ਬਾਅਦ ਤੁਹਾਨੂੰ ਦੇਖਿਆ, ਸੋ ਬਹੁਤ ਖੁਸ਼ੀ ਹੋਈ ਅਤੇ ਬਹੁਤ ਵਧੀਆ ਲੱਗਿਆ। ਹਾਂ ਬਸ, ਅੱਜ ਹਰੀਸ਼ ਭਾਈ ਦੀ ਫਿਲਮ ਸੀ, ਬਹੁਤ ਅੱਛਾ ਕੰਮ ਕੀਤਾ ਉਹਨਾਂ ਨੇ ਔਰ ਅਮਿਤ ਨੇ ਬੜੀ ਅੱਛੀ ਫਿਲਮ ਬਣਾਈ ਹੈ। ਮੇਰੀਆਂ ਸ਼ੁਭਕਾਮਨਾਵਾਂ ਨਾਲ ਨੇ, ਮੈਨੂੰ ਅੱਛੀ ਲੱਗੀ ਫਿਲਮ ਔਰ ਮਿਊਜ਼ਿਕ ਬਹੁਤ ਅੱਛਾ ਲੱਗਿਆ ਔਰ ਦੋਨਾਂ ਨੇ ਕੰਮ ਬੜਾ। ਹਰੀਸ਼ ਤਾਂ ਹੈ ਹੀ ਵੈਰੀ ਗੁੱਡ ਐਕਟਰ, ਬਟ ਉਹਨੇ ਆਪਣਾ ਡੈਬਿਊਟ ਹੀ ਹੈ ਮੇਰੇ ਖਿਆਲ 'ਚ ਭਾਜੀ। ਪਹਿਲਾਂ ਫਿਲਮਾਂ ਕਾਫੀ ਆ ਚੁੱਕੀਆਂ ਨੇ, ਉਹਨਾਂ ਨੇ ਪਹਿਲਾਂ ਮੂਸਾ ਜੱਟ ਸਿੱਧੂ ਮੂਸੇਵਾਲੇ ਦੇ ਨਾਲ ਕੀਤੀ ਅਤੇ ਉਸ ਤੋਂ ਬਾਅਦ ਹੁਣ ਜਿਹੜਾ ਫੁੱਲ ਫਲੈਜ ਫਿਲਮ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਤਾਂ ਇਹਦੇ ਵਿੱਚ ਬਟ ਵੈਰੀ ਕੰਟਰੋਲਡ ਐਕਟਿੰਗ, ਮਤਲਬ ਲਾਊਡ ਕਿਤੇ ਵੀ ਨਹੀਂ ਔਰ ਅੱਛਾ ਲੱਗਿਆ ਮੈਨੂੰ। ਸਿਨੇਮਾ ਪੰਜਾਬੀ ਦਾ ਇੰਨਾ ਸੂਦਿੰਗ ਵੀ ਹੈ, ਇਹ ਵਧੀਆ ਲੱਗਿਆ ਦੇਖ ਕੇ ਮੈਨੂੰ। ਫਿਲਮ 'ਚ ਸਭ ਤੋਂ ਵੱਧ ਚੀਜ਼ ਵਧੀਆ ਕੀ ਲੱਗੀ, ਕਿਉਂਕਿ ਹੁਣ ਤਾਂ ਪੂਰੀ ਫਿਲਮ ਦੇਖ ਚੁੱਕੇ ਹਾਂ ਆਪਾਂ? ਸਕ੍ਰਿਪਟ ਅੱਛੀ ਲੱਗੀ ਔਰ ਹਰੀਸ਼ ਦਾ ਕੰਮ ਬਹੁਤ ਅੱਛਾ ਹੈ। ਹਰੀਸ਼ ਨੇ ਪੂਰੀ ਫਿਲਮ ਨੂੰ ਆਪਣੇ ਮੋਢਿਆਂ 'ਤੇ ਪੂਰਾ ਚੱਕ ਕੇ ਰੱਖਿਆ ਔਰ ਬੈਕਗਰਾਊਂਡ ਅੱਛਾ, ਮਿਊਜ਼ਿਕ ਵੀ ਅੱਛਾ ਔਰ ਕਲਰ ਕੰਬੀਨੇਸ਼ਨ ਬੜੀ ਅੱਛੀ ਲੱਗੀ ਮੈਨੂੰ। ਟੋਟਲ ਜਿਹੜੇ ਕਲਰਸ ਯੂਜ਼ ਕੀਤੇ ਨੇ ਸਿਨੇਮਾ ਦੇ, ਲਾਊਡਨੈਸ ਨਹੀਂ ਹੈ, ਸੂਦਿੰਗ ਰੋਮੈਂਟਿਕ ਸਿਨੇਮਾ ਦਾ ਹੀ ਇੱਕ ਪ੍ਰੋਪਰ ਜੋ ਹੋਣਾ ਚਾਹੀਦਾ ਉਹੀ ਲੱਗਿਆ ਮੈਂ। ਭਾਈ ਜਿਵੇਂ ਅੱਜ ਕੱਲ੍ਹ ਫਿਲਮਾਂ ਬਹੁਤ ਸਾਰੀਆਂ ਰਿਲੀਜ਼ ਹੁੰਦੀਆਂ ਹੈ ਨਾ, ਅਤੇ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਹੈਗੀਆਂ ਕਿ ਅੱਜ ਕੱਲ੍ਹ ਜ਼ਿਆਦਾ ਰਿਲੀਜ਼ ਹੋਣ ਦੇ ਚੱਕਰ ਦੇ ਵਿੱਚ ਕਾਫੀ ਸਾਰੀਆਂ ਰਹਿ ਵੀ ਜਾਂਦੀਆਂ, ਉਹਨਾਂ ਦਾ ਮੇਨ ਕਾਰਨ ਕੀ ਮੰਨਦੇ ਹੋ? ਮੇਰੇ ਖਿਆਲ ਦੇ ਵਿੱਚ ਇੱਕ ਤਾਂ ਜਿਹੜੇ ਲੋਕਡਾਊਨ ਦੇ ਦੌਰਾਨ ਜੋ ਇੰਨੀਆਂ ਪਿਕਚਰਸ ਬਣੀਆਂ ਪਈਆਂ ਸੀਗੀਆਂ, ਉਹਨਾਂ ਨੂੰ ਹਰ ਪ੍ਰੋਡਿਊਸਰ ਜਿਸ ਬੰਦਾ ਦੇ ਵੀ ਪੈਸਾ ਲੱਗਾ ਜਾਂ ਡਾਇਰੈਕਟਰ ਹੈ, ਉਹਨਾਂ ਨੂੰ ਵੀ ਫਟਾਫਟ ਫਿਲਮਾਂ ਆ ਜਾਣ, ਉਸ ਕਰਕੇ ਜਿਹੜਾ ਇੱਕ ਕਾਫੀ ਫਿਲਮਾਂ ਬਣੀਆਂ ਪਈਆਂ ਸੀ ਉਹਦੇ ਕਰਕੇ ਰਸ਼ ਜ਼ਿਆਦਾ ਹੋ ਰਿਹਾ। ਆਈ ਥਿੰਕ ਕਿ ਹੁਣ ਆਪਸ ਦੇ ਵਿੱਚ ਡਿਸਾਈਡ ਕਰਨਾ ਚਾਹੀਦਾ ਇਹਨਾਂ ਨੂੰ ਕਿ ਫਿਲਮਾਂ ਨੂੰ ਗੈਪ ਦੇ ਕੇ ਰਿਲੀਜ਼ ਕਰਨ, ਤਾਂ ਕਿ ਦਰਸ਼ਕ ਜਿਹੜਾ ਹੈਗਾ ਉਹ ਹਰ ਫਿਲਮ ਨੂੰ ਆਨੰਦ ਲੈ। ਥੈਂਕ ਯੂ ਭਾਅ ਜੀ। ਅਤੇ ਲਾਸਟ ਦੇ ਵਿੱਚ ਬਸ ਇੱਕ ਛੋਟਾ ਜਿਹਾ ਗਾਣਾ, ਕਿਉਂਕਿ ਉਹ ਤੋਂ ਬਗੈਰ ਤਾਂ ਫਿਰ ਇੰਟਰਵਿਊ ਜਿਹੜੀ ਹੈਗੀ ਹੈ ਨਾ ਅਧੂਰੀ ਰਹੂਗੀ, ਹੈ ਨਾ? ਠੇਕਿਆਂ ਦੇ ਨਿੱਤ ਖੜਕੇ, ਠੇਕਿਆਂ ਦੇ ਨਿੱਤ ਖੜਕੇ, ਖੜਕੇ ਗੱਲਾਂ ਸੀ ਤੇਰੇ ਨਾਂ 'ਤੇ ਨਹੀਂ, ਮੁੰਡਿਆਂ 'ਚ ਨਿੱਤ ਖੜਕੇ, ਖੜਕੇ ਗੱਲਾਂ ਸੀ ਤੇਰੇ ਨਾਂ 'ਤੇ। ਸੋ ਬੈਨਟ ਦੁਸਾਂਝ ਵੀਰਾ ਸਾਡੇ ਨਾਲ ਮੌਜੂਦ ਹੈ, ਸੋ ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਲਾਈਫ? ਕਿਵੇਂ? ਵਧੀਆ, ਬਹੁਤ ਵਧੀਆ ਭਾਈ। ਫਿਲਮ ਦੇਖ ਕੇ ਨਿਕਲੇ ਹੋ, ਸੋ ਕਿਵੇਂ ਦੀ ਲੱਗੀ ਪਹਿਲਾਂ ਤਾਂ ਇਹ ਦੱਸੋ? ਬਹੁਤ ਸੋਹਣਾ, ਸਾਡੀ ਆਪਣੀ ਫਿਲਮ ਆ, ਭਾਈ ਹੋਣਾਂ ਨੇ ਪ੍ਰੋਡਿਊਸ ਕੀਤੀ, ਅਵੇ ਵੀਰੇ ਹੋਣਾਂ ਨੇ, ਅਮਿਤ ਵੀਰੇ ਨੇ ਡਾਇਰੈਕਟ ਕੀਤੀ ਹੈ, ਅਤੇ ਸਾਰੀ ਆਪਣੀ ਟੀਮ ਆ, ਨਿਰਮਾਣ ਹੋਣੀ, ਹਰੀਸ਼ ਭਾਜੀ ਹੋਣੀ, ਸਵਿਤਾਜ ਹੋਣੀ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ। ਅਸੀਂ ਤਾਂ ਆਪ ਮਤਲਬ ਅੱਖੀ ਦੇਖੀ ਆ, ਛੂਟ ਹੁੰਦੀ ਦੇਖੀ ਅਤੇ ਅੱਜ ਸਕਰੀਨ 'ਤੇ ਦੇਖੀ, ਬਹੁਤ ਵਧੀਆ ਲੱਗਾ। ਖਾਸ ਸਭ ਤੋਂ ਕੀ ਲੱਗਿਆ ਫਿਲਮ ਦੇ ਵਿੱਚ? ਹਰੀਸ਼ ਭਾਜੀ ਬਹੁਤ ਵਧੀਆ ਐਕਟ ਕੀਤਾ ਉਹਨਾਂ ਨੇ, ਹੈ ਨਾ, ਅਤੇ ਸਵਿਤਾਜ ਮੈਮ ਨੇ ਬਹੁਤ ਵਧੀਆ ਐਕਟ ਕੀਤਾ, ਅਤੇ ਸਾਰੀ ਕੈਮਿਸਟਰੀ ਬਹੁਤ ਵਧੀਆ ਕਿ ਇੱਕ ਡੈਡੀਕੇਸ਼ਨ ਕਿੱਦਾਂ ਬੰਦਾ ਯਾਨੀ ਕਿ ਇੱਕ ਪਿਆਰ ਨੂੰ ਪਾਉਣ ਦੇ ਲਈ ਕਿੱਦਾਂ ਕਿੱਦਾਂ ਫੇਸ ਕਰਦਾ, ਸਾਰੀਆਂ ਚੀਜ਼ਾਂ ਵਧੀਆ ਜੀ, ਵਧੀਆ ਕਨਸੈਪਟ ਜੋੜਦੀ ਹੈ, ਆਡੀਅੰਸ ਨੂੰ ਕਨੈਕਟ ਕਰਦੀ ਹੈ। ਹਾਂਜੀ, ਓਬਵੀਅਸਲੀ ਗੱਲ ਆ, ਸਾਰਿਆਂ ਨੇ ਮਤਲਬ ਮੈਂ ਨਹੀਂ, ਮੈਂ ਸਾਰੇ ਸਰਕਲ ਨੂੰ ਵਧੀਆ ਲੱਗੀ, ਮਤਲਬ ਯਾਨੀ ਕਿ ਇੱਕ ਨੋਰਮਲ ਆਪਾਂ ਕਹਿੰਦੇ ਨੇ ਕ੍ਰਿਟਿਕਸ ਨੂੰ ਪੁੱਛੀਏ ਨਾ ਜ਼ਿਆਦਾ ਕਿ ਕਿੱਦਾਂ ਵਧੀਆ ਲੱਗੀ ਕਿ ਨਹੀਂ, ਈਵਨ ਉਹਨਾਂ ਦੇ ਵੀ ਰਿਵਿਊ ਵਧੀਆ ਆਇਆ, ਮਤਲਬ ਸੋਹਣੇ ਲੱਗ ਰਿਹਾ।
ਅਤੇ ਹੁਣ ਜੇ ਬੈਨਟ ਬਾਈ ਦੀ ਖੁਦ ਹੀ ਗੱਲ ਕਰੀਏ ਕੀ ਆ ਰਿਹਾ ਅੱਗੇ ਗਾਣੇ ਕਿਉਂਕਿ ਬਹੁਤ ਰੁਕ ਰੁਕ ਕੇ ਆ ਰਿਹਾ ਕੰਮ ਕੀ ਚੱਕਰ ਹੈਗਾ ਮੈਂ ਭਾਅ ਜੀ ਹੁਣੇ ਹਾਲੇ ਕੱਲ੍ਹ ਹਾਲੇ ਗਾਣਾ ਰਿਲੀਜ਼ ਹੋਇਆ ਸਾਡਾ ਸਾਡੀ ਈ ਪੀ ਆਈ ਹੈ ਥੋੜ੍ਹੇ ਦਿਨ ਪਹਿਲਾਂ 2 ਮਹੀਨੇ ਪਹਿਲਾਂ ਅਤੇ ਉਹਦੇ 4 ਗਾਣੇ ਬੈਕ ਟੂ ਬੈਕ ਅਸੀਂ ਰਿਲੀਜ਼ ਕੀਤੇ ਆ ਅਤੇ ਜੁਗਨੂੰ ਹਾਲੇ ਕੱਲ੍ਹ ਰਿਲੀਜ਼ ਹੋਇਆ ਅਤੇ ਉਹਦੀ ਵੀ ਪ੍ਰਮੋਸ਼ਨ ਚੱਲ ਰਹੀ ਹੈ ਚਲੋ ਇਹ ਇਸ ਬਹਾਨੇ ਅਸੀਂ ਉਹਦੀ ਵੀ ਪ੍ਰਮੋਸ਼ਨ ਕਰ ਰਹੇ ਮੈਂ ਚਾਹੁੰਦਾ ਕਿ ਚਲੋ ਫਿਰ ਉਹਦੀਆਂ ਦੋ ਲਾਈਨਾਂ ਹੋ ਜਾਣ ਜ਼ਰੂਰ ਪਲੀਜ਼ ਹੈ ਨਾ ਸਾਡਾ ਪਾਗਲ ਗਾਣਾ ਬਹੁਤ ਪਸੰਦ ਕਰ ਰਹੇ ਲੋਕ ਮੈਂ ਉਹਦੇ ਉਹਦੀ ਗਾਣਾ ਮੇਰੀ ਜ਼ਿੰਦਗੀ ਏ ਉਹ ਮਰ ਜਾਣੀ ਉਹਦੇ ਬਿਨਾਂ ਮੇਰਾ ਗੁਜ਼ਾਰਾ ਨਹੀਂ ਪਹਿਲਾ ਅਤੇ ਆਖਰੀ ਇਸ਼ਕ ਉਹ ਮੇਰਾ ਕਰਨਾ ਪਿਆਰ ਦੁਬਾਰਾ ਨਹੀਂ ਐ ਵੀ ਸਿਖਾਉਣੀ ਏ ਮੁਹੱਬਤ ਲੋਕਾਂ ਨੂੰ ਕਰਨੀ ਇੱਕ ਸ਼ਾਇਰ ਹਾਂ ਦੂਜਾ ਇਸ਼ਕ ਦੇ ਕਾਬਲ ਹਾਂ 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 ਮੈਂ ਉਹਦੇ ਲਈ ਪਾਗਲ ਹਾਂ ਬਹੁਤ ਬਹੁਤ ਮੁਬਾਰਕਾਂ ਅਤੇ ਬਹੁਤ ਖੂਬਸੂਰਤ ਗਾਣਾ ਵੀਰੇ ਅਤੇ ਜਲਦੀ ਆਪਾਂ ਮਿਲਦੇ ਹਾਂ ਅਤੇ ਗੱਲਬਾਤ ਕਰਦੇ ਪੱਕਾ ਜੀ ਥੈਂਕ ਯੂ ਥੈਂਕ ਯੂ ਸੋ ਮੱਚ ਸੋ ਹੁਣ ਇੱਕ ਵਾਰ ਫਿਰ ਫਿਲਮ ਖਤਮ ਹੋਣ ਤੋਂ ਬਾਅਦ ਬਿੰਦੂ ਬਰਾੜ ਜੀ ਸਾਡੇ ਨਾਲ ਮੌਜੂਦ ਨੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਪਰ ਵੀਰ ਅਤੇ ਹੁਣ ਕਿਉਂਕਿ ਮੈਂ ਕਿਹਾ ਇੰਟਰਵਲ ਤੋਂ ਬਾਅਦ ਇੱਕ ਵਾਰ ਫਿਰ ਲਾਸਟ ਦੇ ਵਿੱਚ ਰਿਵਿਊ ਲੈਣਾ ਚਾਹੀਦਾ ਨਾ ਕਿਉਂਕਿ ਹੁਣ ਫਿਲਮ ਖਤਮ ਹੋ ਚੁੱਕੀ ਹੈ ਅਤੇ ਹੁਣ ਪੁੱਛਦੇ ਹਾਂ ਫਿਲਮ ਬਾਰੇ ਕਿ ਪੂਰੀ ਫਿਲਮ ਹੁਣ ਕਿਵੇਂ ਦੀ ਲੱਗੀ ਮੈਨੂੰ ਤਾਂ ਵੈਸੇ ਅੱਛੀ ਲੱਗਣੀ ਸੀ ਮੇਰੀ ਬੇਟੀ ਹੈ ਉਹਦੇ 'ਚ ਹੈ ਨਾ ਬਟ ਮੈਂ ਐਜ਼ ਏ ਆਡੀਅੰਸ ਦੱਸੂੰਗੀ ਕਿ ਬੜੀ ਅਲੱਗ ਜਿਹੀ ਸਟੋਰੀ ਹੈ ਲਾਈਕ ਹੀਰੋਇਨ ਦਾ ਪਹਿਲਾਂ ਜਿੱਦਾਂ ਕਹਿ ਲਓ ਕਿ ਗ੍ਰੇ ਸ਼ੇਡ ਕਰੈਕਟਰ ਹੈ ਐਂਡ ਫਿਰ ਸਡਨਲੀ ਐਂਡ 'ਚ ਪਤਾ ਲੱਗਦਾ ਕਿ ਉਹ ਕਿਉਂ ਇਹੋ ਜਿਹੀ ਉਹ ਬੜਾ ਵੱਡਾ ਟਵਿਸਟ ਆਉਂਦਾ ਉਹ ਇੱਕ ਮੈਸੇਜ ਵੀ ਹੈ ਆ ਮੇਰੇ ਖਿਆਲ 'ਚ ਫਿਲਮ ਸਾਰੇ ਦੇਖਣਗੇ ਤਾਂ ਉਹਨਾਂ ਨੂੰ ਪਤਾ ਲੱਗੂ ਕਿ ਕੀ ਮੈਸੇਜ ਹੈ ਉਹਦੇ ਵਿੱਚ ਹੈ ਨਾ ਸੋ ਬੜੀ ਡਿਫਰੈਂਟ ਜੀ ਸਟੋਰੀ ਲੱਗੀ ਹੈ ਲਵ ਸਟੋਰੀ ਹੈ ਬਟ ਬੜੀ ਡਿਫਰੈਂਟ ਸੋ ਮੈਨੂੰ ਤਾਂ ਅੱਛੀ ਲੱਗੀ ਅਤੇ ਮੈਮ ਜਿਵੇਂ ਹੁਣ ਮਰਹੂਮ ਰਾਜ ਬਰਾੜ ਜੀ ਹੈ ਨਾ ਉਹਨੂੰ ਹਮੇਸ਼ਾ ਸਾਰੇ ਮਿਸ ਕਰਦੇ ਨੇ ਹੈ ਨਾ ਉਹਨਾਂ ਨੂੰ ਪਿਆਰ ਬਹੁਤ ਕਰਦੇ ਨੇ ਹੈ ਨਾ ਅਤੇ ਅੱਜ ਮਿਸ ਕੀਤਾ ਉਹਨਾਂ ਨੂੰ ਹੈ ਨਾ ਓਬੀਅਸ ਮਿਸ ਤਾਂ ਕੀਤਾ ਹੋਊਗਾ ਮਤਲਬ ਕਿ ਕਿੱਦਾਂ ਦੀ ਫੀਲਿੰਗ ਸੀਗੀ ਕਿਉਂਕਿ ਹੈ ਨਾ ਸੁਪਤਾਜ ਜੀ ਨਾਲ ਗੱਲ ਹੋਈ ਉਹ ਕਹਿੰਦੇ ਮੈਂ ਮਤਲਬ ਕਿ ਨਾ ਮੈਨੂੰ ਅੰਦਰੋਂ ਦਿਲ 'ਚ ਹੋਈ ਜਾ ਰਿਹਾ ਸੀਗਾ ਕਿ ਪਾਪਾ ਕਾਸ਼ ਇੱਥੇ ਹੁੰਦੇ ਹੈ ਨਾ ਅਤੇ ਕਿਤੇ ਨਾ ਕਿਤੇ ਜ਼ਰੂਰ ਦੇਖ ਰਹੇ ਨੇ ਸੋ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਸਾਡੀ ਇੱਕ ਬੜੀ ਪਿਆਰੀ ਅਤੇ ਮਿੱਠੀ ਜਿਹੀ ਯਾਦ ਹੈ ਜੋ ਅਸੀਂ ਦਿਲ 'ਚ ਸੰਭਾਲੀ ਹੋਈ ਹੈ ਹੈ ਨਾ ਤਾਂ ਉਹ ਮੈਨੂੰ ਇੱਦਾਂ ਹੁੰਦਾ ਕਿ ਸਵਿਤਾ ਅੱਜ ਵੈਸੇ ਡਾਊਨ ਫੀਲ ਕਰ ਰਹੀ ਸੀ ਪਾਪਾ ਨੂੰ ਬਹੁਤ ਮਿਸ ਕਰ ਰਹੀ ਸੀ ਤਾਂ ਮੈਨੂੰ ਇਹ ਹੁੰਦਾ ਕਿ ਮੈਂ ਉਹਦੇ ਸਾਹਮਣੇ ਕੋਈ ਵੀ ਇਹੋ ਜਿਹੀ ਗੱਲ ਨਾ ਕਰਾਂ ਕਿ ਉਹ ਹੋਰ ਜ਼ਿਆਦਾ ਡਾਊਨ ਫੀਲ ਕਰੇ ਪਤਾ ਨਹੀਂ ਐਜ਼ ਏ ਮਦਰ ਮੈਂ ਬਹੁਤ ਸਟਰੋਂਗ ਹੋ ਜਾਂਦੀ ਜਦੋਂ ਮੇਰੇ ਬੱਚਿਆਂ ਦੀ ਗੱਲ ਆਉਂਦੀ ਆ ਤਾਂ ਮੈਂ ਉਹਨੂੰ ਸਵੇਰ ਦੀ ਬਹੁਤ ਸਟਰੋਂਗ ਕਰ ਰਹੀ ਸੀ ਕਿ ਉਹਨੇ ਬਹੁਤ ਵਾਰੀ ਨਾਮ ਲਿਆ ਅੱਜ ਤਾਂ ਓਬਵੀਅਸਲੀ ਕਿ ਇਹੋ ਜਿਹੇ ਟਾਈਮ 'ਤੇ ਜਦੋਂ ਕੋਈ ਦੁੱਖ ਹੁੰਦਾ ਉਦੋਂ ਤਾਂ ਅਸੀਂ ਕਿਸੇ ਗਏ ਉਹਨੂੰ ਮਿਸ ਕਰਦੇ ਹੀ ਕਰਦੇ ਬਟ ਮੈਨੂੰ ਲੱਗਦਾ ਕਿ ਜਦੋਂ ਖੁਸ਼ੀ ਦਾ ਵੇਲਾ ਹੁੰਦਾ ਨਾ ਉਦੋਂ ਅਸੀਂ ਹੋਰ ਮਿਸ ਕਰਦੇ ਹਾਂ ਇੱਦਾਂ ਲੱਗਦਾ ਕਿ ਉਹ ਹੁੰਦੇ ਤਾਂ ਮਤਲਬ ਮਾਹੌਲ ਹੀ ਹੋਰ ਹੋਣਾ ਸੀ ਬਟ ਪਰਮਾਤਮਾ ਦੇ 'ਚ ਤੁਸੀਂ ਫਿਲਮ ਦੇ ਸੈੱਟ 'ਤੇ ਜਾਂਦੇ ਸੀਗੇ ਨਹੀਂ ਮੈਂ ਫਿਲਮ ਇੱਥੇ ਆਲੇ ਦੁਆਲੇ ਸ਼ੂਟ ਹੋ ਰਹੀ ਸੀ ਮਨਾਲੀ ਜਦੋਂ ਗਏ ਸੀ ਉਦੋਂ ਮੈਂ ਨਾਲ ਸੀ ਕਈ ਵਾਰ ਨਾਲ ਹੁੰਦੀ ਹੈ ਕਈ ਵਾਰੀ ਨਾਲ ਨਹੀਂ ਵੀ ਹੁੰਦੀ ਮੇਰੀ ਬੇਟੀ ਬੜੀ ਮੇਰਾ ਕਹਿਣ ਦਾ ਮਤਲਬ ਇਹ ਹੈ ਕਿਉਂਕਿ ਨਾ ਜਿਵੇਂ ਪੰਜਾਬੀਆਂ ਦੇ ਨੇਚਰ ਦੇ ਵਿੱਚ ਹੁੰਦਾ ਨਾ ਕਿ ਕੋਈ ਵੀ ਕੰਮ ਇਕੱਲੇ ਦਾ ਕਰ ਲੈਣਗੇ ਜਦੋਂ ਮਾਂ ਪਿਓ ਸਾਹਮਣੇ ਆਉਂਦਾ ਜਦੋਂ ਸਪੈਸ਼ਲ ਫਿਲਮਾਂ ਦੀ ਗੱਲ ਆ ਜਾਈ ਹੈ ਨਾ ਤਾਂ ਕਿਉਂਕਿ ਇੱਕ ਲਵ ਸਟੋਰੀ ਹੈਗੀ ਹੈ ਨਾ ਰੋਮਾਂਟਿਕ ਲਵ ਸਟੋਰੀ ਹੈਗੀ ਹੈ ਸੋ ਮਤਲਬ ਕਿ ਕਾਫੀ ਜ਼ਿਆਦਾ ਸੀਨਸ ਦੇ ਵਿੱਚ ਦਿੱਕਤ ਹੈ ਨਾ ਕਿਉਂਕਿ ਓਬਵੀਅਸ ਦੂਸਰੀ ਮੂਵੀ ਸੀਗੀ ਹੈ ਨਾ ਇਹ ਅਤੇ ਇੱਕ ਚੀਜ਼ ਇੱਕ ਵੀ ਹੁੰਦੀ ਆ ਸੋ ਉਹ ਕਿੱਦਾਂ ਦਾ ਐਕਸਪੀਰੀਅੰਸ ਸੀਗੀ ਸਰਤਾਜ ਨਹੀਂ ਨਹੀਂ ਐਕਚੁਅਲੀ ਸਾਡੇ ਘਰ ਦਾ ਸਟਾਰਟਿੰਗ ਤੋਂ ਹੀ ਮਾਹੌਲ ਇਹੋ ਜਿਹਾ ਹੈ ਔਰ ਮੈਂ ਸਮਝਦੀ ਔਰ ਮੈਨੂੰ ਲੱਗਦਾ ਹੁੰਦਾ ਕਿ ਸਾਰੇ ਪ੍ਰੋਫੈਸ਼ਨ ਚੰਗੇ ਮਾੜੇ ਲੋਕ ਹੁੰਦੇ ਬਟ ਮੈਨੂੰ ਲੱਗਦਾ ਹੁੰਦਾ ਸਭ ਤੋਂ ਬੈਸਟ ਲੋਕ ਇਸੇ ਪ੍ਰੋਫੈਸ਼ਨ 'ਚ ਹੁੰਦੇ ਆ ਆਈ ਡੋਂਟ ਨੋ ਵਾਈ ਪਰ ਮੈਨੂੰ ਤਾਂ ਬੜੇ ਚੰਗੇ ਲੋਕ ਹੀ ਮਿਲੇ ਸਾਨੂੰ ਤਾਂ ਸਟਾਰਟਿੰਗ ਤੋਂ ਬਰਾੜ ਸਾਹਿਬ ਦਾ ਕਰਕੇ ਦੇਖ ਲਓ ਜਾਂ ਕਿਵੇਂ ਵੀ ਬਹੁਤ ਰਿਸਪੈਕਟ ਮਿਲਦੀ ਹੈ ਔਰ ਮੈਨੂੰ ਮੇਰੀ ਬੇਟੀ 'ਤੇ ਬੜਾ ਪ੍ਰਾਊਡ ਹੈ ਮੈਨੂੰ ਉਹਦੇ 'ਤੇ ਪੂਰਾ ਟਰੱਸਟ ਹੁੰਦਾ ਉਹ ਜਿੱਥੇ ਵੀ ਜਾਂਦੀ ਹੈ ਸਮ ਟਾਈਮ ਉਹ ਮੈਨੂੰ ਕਹਿੰਦੀ ਹੁੰਦੀ ਮੰਮਾ ਤੁਸੀਂ ਅੱਜ ਸ਼ੂਟਿੰਗ 'ਤੇ ਆਇਓ ਤਾਂ ਮੈਂ ਚਲੇ ਵੀ ਜਾਂਦੀ ਹਾਂ ਨਹੀਂ ਤਾਂ ਮੇਰੇ ਆਪਣੇ ਬੜੇ ਕੰਮ ਹੁੰਦੇ ਆ ਬਟ ਉਹਦੇ ਨਾਲ ਮੈਂ ਹਮੇਸ਼ਾ ਉਹਨੂੰ ਫੀਲ ਕਰਾਉਂਦੀ ਕਿ ਮੈਂ ਉਹਦੇ ਨਾਲ ਹਾਂ ਥੈਂਕ ਯੂ ਸੋ ਮੱਚ ਮੈਮ ਥੈਂਕ ਯੂ ਸੋ ਮੱਚ ਸੋ ਫਿਲਮ ਤੇਰੇ ਲਈ ਦੇ ਪ੍ਰੀਮੀਅਰ ਹੋਇਆ ਅੱਜ ਅਤੇ ਰਿਲੀਜ਼ ਵੀ ਹੋ ਚੁੱਕੀ ਹੈ ਸੋ ਪਹਿਲਾਂ ਤਾਂ ਬਹੁਤ ਮੁਬਾਰਕਾਂ ਸਿਫਤਾਜ ਬਰਾੜ ਜੀ ਸਾਡੇ ਨਾਲ ਮੌਜੂਦ ਨੇ ਥੈਂਕ ਯੂ ਸੋ ਮੱਚ ਅਤੇ ਫਿਲਮ ਦੇ ਵਿੱਚ ਬਹੁਤ ਖੂਬਸੂਰਤ ਤੁਸੀਂ ਬਹੁਤ ਵਧੀਆ ਅਦਾਕਾਰੀ ਨਿਭਾਈ ਥੈਂਕ ਯੂ ਸੋ ਅੱਜ ਕਿਵੇਂ ਲੱਗਿਆ ਹੈ ਨਾ ਕਿ ਦੂਜੀ ਮੂਵੀ ਰਿਲੀਜ਼ ਹੋਈ ਅਤੇ ਬਹੁਤ ਵਧੀਆ ਰਿਸਪੋਂਸ ਮਿਲਿਆ ਸੋ ਤੁਹਾਨੂੰ ਕਿੱਦਾਂ ਲੱਗਿਆ ਅੱਜ ਫਿਲਮ ਦੇ ਮੈਂ ਤਾਂ ਰੋ ਹੀ ਪਈ ਸੀ ਜਦੋਂ ਫਿਲਮ ਐਂਡ ਹੋਈ ਆ ਕਿਉਂਕਿ ਮੈਂ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਈ ਸੀ ਇੱਕ ਤਾਂ ਆਪਣਾ ਸੁਪਨਾ ਪੂਰਾ ਹੁੰਦਾ ਦੇਖ ਕੇ ਇੱਕ ਮੈਨੂੰ ਪਾਪਾ ਦੀ ਬਹੁਤ ਜ਼ਿਆਦਾ ਯਾਦ ਆ ਰਹੀ ਹੈ ਅੱਜ ਕਿ ਕਾਸ਼ ਉਹ ਇੱਥੇ ਹੁੰਦੇ ਉਹ ਮੈਨੂੰ ਅਕਸਰ ਕਹਿੰਦੇ ਹੁੰਦੇ ਸੀਗੇ ਕਿ ਤੇਰੀ ਫਿਲਮ ਜਦੋਂ ਰਿਲੀਜ਼ ਹੋ ਗਈ ਮੈਂ ਆਡੀਅੰਸ 'ਚ ਬੈਠ ਕੇ ਸੀਟੀਆਂ ਮਾਰੂੰਗਾ ਅਤੇ ਉਹ ਵੈਸੇ ਸੀਟੀਆਂ ਮੈਨੂੰ ਸੁਣੀਆਂ ਮਾਰ ਰਹੇ ਨੇ ਹੀ ਇਜ਼ ਵਿਦ ਮੀ ਆਈ ਨੋ ਅਤੇ ਮੰਮਾ ਬਹੁਤ ਇਮੋਸ਼ਨਲ ਹੋ ਗਏ ਸੀ ਸ਼ੀ ਇਜ਼ ਵੈਰੀ ਪ੍ਰਾਊਡ ਆਫ ਮੀ ਮੰਮਾ ਦਾ ਰਿਐਕਸ਼ਨ ਦੇਖ ਕੇ ਥੋੜ੍ਹਾ ਇਮੋਸ਼ਨਲ ਹੋ ਗਈ ਸੀ ਸੰਜੋਗ ਦੀ ਔਰ ਸਰਤਾਜ ਦੀ ਜੇ ਗੱਲ ਕਰੀਏ ਦੋਵਾਂ
ਬਹੁਤ ਡਿਫਰੈਂਸ ਹੈ ਬਟ ਇੱਕ ਜੇ ਗੱਲ ਕੋਈ ਸੇਮ ਆ ਤਾਂ ਹੋਏ ਆ ਕਿ ਆਪਣੇ ਕੰਮ ਨੂੰ ਲੈ ਕੇ ਆਪਣੇ ਕਰੀਅਰ ਨੂੰ ਲੈ ਕੇ ਜੋ ਸੀਰੀਅਸਨੈਸ ਆ ਉਹ ਸੇਮ ਅਤੇ ਫਿਲਮ ਦੇ ਵਿੱਚ ਕੋਈ ਮੂਮੈਂਟ ਐਸਾ ਸਪੈਸ਼ਲ ਜਿਹੜਾ ਮੈਨੂੰ ਪਸੰਦ ਹੋਵੇ ਬਹੁਤ ਜਦੋਂ ਮੈਂ ਅਮਰੀਕ ਦੀ ਸਿਸਟਰ ਨੂੰ ਕਾਲ ਕਰਦੀ ਹਾਂ ਆਈ ਥਿੰਕ ਉਹ ਮੇਰਾ ਫੇਵਰੇਟ ਮੂਮੈਂਟ ਅਤੇ ਜਿਵੇਂ ਮੂਸਾ ਜੱਟ ਕੀਤੀ ਹੈ ਨਾ ਲੈਜੈਂਡਰੀ ਸਿੱਧੂ ਮੂਸੇਵਾਲੇ ਦੇ ਨਾਲ ਕਿਉਂਕਿ ਉਹਨਾਂ ਨੂੰ ਅੱਜ ਵੀ ਮਤਲਬ ਕਿ ਹਮੇਸ਼ਾ ਰਹਿੰਦੀ ਦੁਨੀਆ ਤੱਕ ਲੋਕ ਮਿਸ ਕਰਨਗੇ ਹੈ ਨਾ ਸੋ ਉਦੋਂ ਮਤਲਬ ਕਿ ਔਰ ਅੱਜ ਜਿਵੇਂ ਹੁਣ ਦੂਸਰੀ ਫਿਲਮ ਰਿਲੀਜ਼ ਹੋਈ ਉਦੋਂ ਸਕਰੀਨਿੰਗ ਹੋਈ ਸੀਗੀ ਅਤੇ ਅੱਜ ਸਕਰੀਨਿੰਗ ਦੇ ਵਿੱਚ ਕਿੰਨਾ ਕੁ ਸਿੱਧੂ ਮੂਸੇਵਾਲੇ ਨੂੰ ਉਸ ਟਾਈਮ ਨੂੰ ਯਾਦ ਕੀਤਾ ਮਤਲਬ ਕਿ ਜਦੋਂ ਪਹਿਲੀ ਫਿਲਮ ਰਿਲੀਜ਼ ਹੋਈ ਅਤੇ ਅੱਜ ਦੂਜੀ ਉਹ ਟਾਈਮ ਤਾਂ ਮੈਂ ਕਦੇ ਭੁੱਲ ਹੀ ਨਹੀਂ ਸਕਦੀ ਉਹ ਫਿਲਮ ਹਮੇਸ਼ਾ ਮੇਰੇ ਦਿਲ ਦੇ ਬਹੁਤ ਕਰੀਬ ਰਹੇਗੀ ਇੱਕ ਤਾਂ ਮੇਰੀ ਪਹਿਲੀ ਫਿਲਮ ਸੀ ਔਰ ਇੱਕ ਓਬਵੀਅਸਲੀ ਸ਼ੁਭਵੀਰ ਜੀ ਦੇ ਨਾਲ ਸੀ ਤਾਂ ਹਮੇਸ਼ਾ ਮੇਰੇ ਦਿਲ ਦੇ ਬਹੁਤ ਕਰੀਬ ਰਹੇਗੀ ਅਤੇ ਡਿਫਰੈਂਸ ਤਾਂ ਹੈ ਮੈਂ ਆਪਣੇ ਕੰਮ 'ਚ ਵੀ ਗਰੋਥ ਦੇਖੀ ਔਰ ਓਬਵੀਅਸਲੀ ਵੀਰ ਜੀ ਨੂੰ ਵੀ ਮਿਸ ਕੀਤਾ ਬਹੁਤ ਅਤੇ ਮੈਂ ਉਹਨਾਂ ਨੂੰ ਜੇ ਇਨਵਾਈਟ ਕਰਦੀ ਅੱਜ ਤਾਂ ਉਹ ਜ਼ਰੂਰ ਆਉਂਦੇ ਮੈਂ ਚਾਹੁੰਦੀ ਸੀ ਕਿ ਅੰਕਲ ਆਂਟੀ ਆਉਂਦੇ ਬਟ ਉਹ ਮੈਨੂੰ ਨਹੀਂ ਲੱਗਦਾ ਹਲੇ ਇਸ ਪੋਜੀਸ਼ਨ 'ਚ ਨੇ ਕਿ ਉਹ ਆ ਸਕਣ ਤਾਂ ਅੱਜ ਉਸ ਤੋਂ ਬਾਅਦ ਉਹਨਾਂ ਦੇ ਜਦੋਂ ਸਿੱਧੂ ਮੂਸੇਵਾਲੇ ਦੀ ਡੈਥ ਤੋਂ ਬਾਅਦ ਕਦੇ ਦੁਬਾਰਾ ਪਰਿਵਾਰ ਨੂੰ ਮਿਲਣ ਦਾ ਮੌਕਾ ਮਿਲਿਆ ਬਿਲਕੁਲ ਮੈਂ ਅੰਕਲ ਆਂਟੀ ਨੂੰ ਦੋ ਵਾਰੀ ਮਿਲੀ ਹਾਂ ਔਰ ਜਦੋਂ ਸੈੱਟ 'ਤੇ ਮਿਲੀ ਸੀ ਔਰ ਹੁਣ ਜਦੋਂ ਮਿਲੀ ਹਾਂ ਬਹੁਤ ਫਰਕ ਆ ਅਤੇ ਮੈਨੂੰ ਨਹੀਂ ਲੱਗਦਾ ਕਿ ਉਹ ਦੁਬਾਰਾ ਕਦੇ ਨੋਰਮਲ ਵੀ ਹੋ ਸਕਦੇ ਆ ਬਹੁਤ ਵੱਡਾ ਘਾਟਾ ਹੈ ਉਹਨਾਂ ਦੇ ਲਈ ਇਕੱਲਾ ਇਕੱਲਾ ਮੁੰਡਾ ਸੀ ਔਰ ਉਹਨਾਂ ਦਾ ਦੁੱਖ ਸਿਰਫ ਉਹ ਹੀ ਜਾਣਦੇ ਨੇ ਮੈਨੂੰ ਲੱਗਦਾ ਆਪਾਂ ਮਹਿਸੂਸ ਵੀ ਨਹੀਂ ਕਰ ਸਕਦੇ ਕਿ ਉਹ ਕੀ ਫੀਲ ਕਰਦੇ ਨੇ ਅਤੇ ਇੱਕ ਲਾਸਟ ਦੇ ਵਿੱਚ ਗੱਲ ਪੁੱਛੂੰਗਾ ਕਿ ਕੋਈ ਐਸਾ ਸਿੱਧੂ ਮੂਸੇਵਾਲੇ ਦੇ ਨਾਲ ਕਿਉਂਕਿ ਇੰਨਾ ਟਾਈਮ ਬਿਤਾਇਆ ਫਿਲਮ ਦੇ ਟਾਈਮ ਦੇ ਵਿੱਚ ਹੈ ਨਾ ਸੋ ਕੋਈ ਐਸਾ ਮੂਮੈਂਟ ਜਿਹੜਾ ਹਮੇਸ਼ਾ ਯਾਦ ਰਹਿੰਦਾ ਹੋਵੇ ਉਹਨਾਂ ਦੀ ਕਹੀ ਹੋਈ ਗੱਲ ਜਿਹੜੀ ਹਮੇਸ਼ਾ ਯਾਦ ਰਹਿੰਦੀ ਹੋਵੇ ਮੂਮੈਂਟ ਇਹ ਹਮੇਸ਼ਾ ਯਾਦ ਰਹੇਗਾ ਕਿ ਉਹਨਾਂ ਦੇ ਨਾਲ ਅਸੀਂ ਇੱਕ ਦਿਨ ਫ੍ਰੀ ਸੀਗਾ ਸਾਡਾ ਅਤੇ ਉਹਨਾਂ ਦੇ ਨਾਲ ਅਸੀਂ ਉਹਨਾਂ ਦੇ ਖੇਤ ਗਏ ਸੀ ਰਾਤ ਤੱਕ ਬੈਠੇ ਰਹੇ ਬਹੁਤ ਇੰਜੋਏ ਕੀਤਾ ਸਾਰਿਆਂ ਨੇ ਪ੍ਰੋਡਿਊਸਰ ਸੀਗੇ ਰੂਪਾਲੀ ਜੀ ਮੈਂ ਸੀਗੀ ਸਿੱਧੂ ਜੀ ਆਪ ਸੀਗੇ ਉਹਨਾਂ ਦੇ ਫਾਦਰ ਸੀਗੇ ਉੱਥੇ ਸੀ ਨਾਲੇ ਤਾਂ ਅੱਗ ਸੇਕਦੇ ਰਹੇ ਨਾਲ ਮੂੰਗਫਲੀਆਂ ਖਾਂਦੇ ਰਹੇ ਬਹੁਤ ਗੱਲਾਂ ਕੀਤੀਆਂ ਲੇਟ ਤੱਕ ਅਤੇ ਆਈ ਥਿੰਕ ਆਈ ਐਮ ਬਲੈਸਡ ਕਿ ਮੈਂ ਉਹਨਾਂ ਨਾਲ ਇਹ ਮੂਮੈਂਟ ਸ਼ੇਅਰ ਕੀਤੀਆਂ ਅਤੇ ਤੇਰੇ ਲਈ ਦੇ ਵਾਸਤੇ ਔਡੀਅੰਸ ਨੂੰ ਕੀ ਕਹਿਣਾ ਚਾਹੋਗੇ ਲਾਸਟ ਦੇ ਵਿੱਚ ਤੇਰੇ ਲਈ ਵਾਸਤੇ ਜਿਨ੍ਹਾਂ ਨੇ ਦੇਖ ਲਿਆ ਉਹਨਾਂ ਵੱਲੋਂ ਬਹੁਤ ਪਿਆਰ ਆ ਰਿਹਾ ਡੀਐਮਸ ਦੇ ਵਿੱਚ ਤੁਸੀਂ ਬਹੁਤ ਪਸੰਦ ਕਰ ਰਹੇ ਹੋ ਫਿਲਮ ਨੂੰ ਥੈਂਕ ਯੂ ਸੋ ਮੱਚ ਅਤੇ ਜਿਨ੍ਹਾਂ ਨੇ ਨਹੀਂ ਦੇਖੀ ਦੇਖ ਕੇ ਆਓ ਤੁਹਾਨੂੰ ਬਹੁਤ ਪਸੰਦ ਆਏਗੀ ਇਹ ਸਾਡਾ ਸਾਰੀ ਟੀਮ ਦਾ ਪ੍ਰੋਮਿਸ ਫਿਲਮ ਤੇਰੇ ਲਈ ਅੱਜ ਰਿਲੀਜ਼ ਹੋਈ ਹੈ ਇਸੇ ਲੀਡ ਐਕਟਰ ਹਰੀਸ਼ ਵਰਮਾ ਭਾਅ ਜੀ ਸਾਡੇ ਨਾਲ ਮੌਜੂਦ ਨੇ ਸਤਿ ਸ਼੍ਰੀ ਅਕਾਲ ਭਾਅ ਜੀ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਹੁਤ ਬਹੁਤ ਮੁਬਾਰਕਾਂ ਜੀ ਪਹਿਲਾਂ ਤਾਂ ਫਿਲਮ ਅੱਜ ਰਿਲੀਜ਼ ਹੋਈ ਥੈਂਕ ਯੂ ਸੋ ਮੱਚ ਅੱਜ ਸਕਰੀਨਿੰਗ ਦੇ ਮੌਕੇ ਸਾਰਿਆਂ ਨਾਲ ਬੈਠ ਕੇ ਦੇਖੀ ਸੋ ਕਿਵੇਂ ਦਾ ਲੱਗਿਆ ਅੱਛਾ ਲੱਗਾ ਬਹੁਤ ਅੱਛੀ ਫੀਲਿੰਗ ਸੀਗੀ ਕਾਫੀ ਟਾਈਮ ਬਾਅਦ ਭਾਅ ਜੀ ਮਤਲਬ ਕਿ ਦੇਖੀ ਹੋ ਤੁਸੀਂ ਫਿਲਮਾਂ ਦੇ ਵਿੱਚ ਅਤੇ ਇੰਨਾ ਗੈਪ ਦਾ ਰੀਜ਼ਨ ਤੁਸੀਂ ਕਹਿੰਦੇ ਹੋ ਹਰ ਮਹੀਨੇ ਕੱਢਾਂ ਕਿਉਂਕਿ ਲਗਾਤਾਰ ਪੰਜਾਬੀ ਜਿਹੜੇ ਸਿੰਗਰ ਹੈਗੇ ਉਹ ਤਾਂ ਕੱਢਦੇ ਰਹਿੰਦੇ ਨੇ ਨਹੀਂ ਯਾਰ ਐਕਟਰਸ ਦੀ ਪਹਿਲਾਂ ਹੀ ਬਹੁਤ ਕਮੀ ਹੈ ਅਤੇ ਫਿਲਮਾਂ ਬਹੁਤ ਵਧੀਆ ਵਧੀਆ ਚਾਹੀਦੀਆਂ ਮੇਰਾ ਕਹਿਣ ਦਾ ਮਤਲਬ ਇਸ ਨਹੀਂ ਠੀਕ ਕਹਿ ਰਹੇ ਹੋ ਤੁਸੀਂ ਪਿਛਲੇ ਸਾਲ ਆਈ ਸੀਗੀ ਯਾਰ ਅਨਮੁੱਲੇ ਰਿਟਰਨਸ ਫਿਰ ਇੱਕ ਸਾਲ ਦੇ ਗੈਪ ਚਾਹੀਏ ਕਿਉਂਕਿ ਇਹਨਾਂ ਥੋੜ੍ਹਾ ਜਿਹਾ ਮੈਨੂੰ ਇਹ ਸੀਗਾ ਵੀ ਵਧੀਆ ਜਿਹਾ ਕੋਸ਼ਿਸ਼ ਕਰ ਲਈ ਹੈ ਅੱਛੇ ਅੱਛੀ ਸਕ੍ਰਿਪਟ 'ਤੇ ਕੰਮ ਕਰ ਲਈ ਹੈ ਅਤੇ ਉਹੀ ਬਸ ਟਰਾਈ ਕੀਤੀ ਅਤੇ ਫਿਲਮ ਦੇ ਵਿੱਚ ਕੋਈ ਸਪੈਸ਼ਲ ਮੂਮੈਂਟ ਸ਼ੂਟ ਦੇ ਟਾਈਮ ਜਿਹੜਾ ਯਾਦ ਸਾਰੀ ਸ਼ੂਟਿੰਗ ਹੀ ਬੜੀ ਯਾਦਗਾਰ ਰਹੀ ਹੈ ਬੜਾ ਮਜ਼ੇਦਾਰ ਰਿਹਾ ਕੰਮ ਮਤਲਬ ਮੈਂ ਚਾਹੂੰਗਾ ਕਿ ਇਹੋ ਜਿਹਾ ਹੀ ਮਾਹੌਲ ਰਹੇ ਅਤੇ ਐਵੇਂ ਹੀ ਖੂਬਸੂਰਤ ਕੰਮ ਹੋ ਕੇ ਸਾਹਮਣੇ ਆਵੇ ਹਮੇਸ਼ਾ ਲਾਸਟ ਦੇ ਵਿੱਚ ਕੋਈ ਆਡੀਅੰਸ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਫਿਰ ਮੈਂ ਆਡੀਅੰਸ ਨੂੰ ਮੈਸੇਜ ਦੇਣਾ ਚਾਹੁੰਦਾ ਸਾਡੀ ਆਡੀਅੰਸ ਨੂੰ ਸ਼ਿਕਾਇਤ ਹੁੰਦੀ ਹੈ ਵੀ ਯਾਰ ਮਜ਼ਾ ਨਹੀਂ ਆਉਂਦਾ ਸਕ੍ਰਿਪਟ ਨਹੀਂ ਠੀਕ ਹੁੰਦੀ ਕਹਾਣੀ ਨਹੀਂ ਠੀਕ ਹੁੰਦੀ ਅਸੀਂ ਕੋਸ਼ਿਸ਼ ਕੀਤੀ ਹੈ ਇੱਕ ਵਾਰੀ ਸਾਡੀ ਕੋਸ਼ਿਸ਼ ਦੇਖਣ ਜ਼ਰੂਰ ਸਿਨੇਮਾ 'ਚ ਆਇਓ ਜੀ ਤੇਰੇ ਲਈ ਫਿਲਮ ਸਿਨੇਮਾ 'ਚ ਲੱਗ ਗਈ ਹੈ ਇੰਜੋਏ ਕਰੋ ਫਿਲਮ ਤੁਸੀਂ ਪਸੰਦ ਕਰੋਗੇ ਮੇਰਾ ਵਾਅਦਾ ਤੁਹਾਨੂੰ ਥੈਂਕ ਯੂ ਸੋ ਮੱਚ ਭਾਅ ਜੀ ਅਤੇ ਨਾਲ ਅਮਿਤ ਪ੍ਰਾਸ਼ਰ ਜੀ ਫਿਲਮ ਦੇ ਡਾਇਰੈਕਟਰ ਅਤੇ ਰਾਈਟਰ ਸਤਿ ਸ਼੍ਰੀ ਅਕਾਲ ਭਾਅ ਜੀ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਮੁਬਾਰਕਾਂ ਫਿਲਮ ਅੱਜ ਰਿਲੀਜ਼ ਥੈਂਕ ਯੂ ਸੋ ਮੱਚ ਭਾਅ ਜੀ ਥੈਂਕ ਯੂ ਸੋ ਮੱਚ ਜੀ ਜੀ ਅਤੇ ਫਿਲਮ ਦੇ ਟਾਈਮ ਦੇ ਦੌਰਾਨ ਕਿਉਂਕਿ ਸਰਤਾਜ ਦਾ ਵੀ ਨਾ ਦੂਸਰਾ ਪ੍ਰੋਜੈਕਟ ਸੀਗਾ ਮੂਵੀ ਦਾ ਸੋ ਇਹ ਫੁੱਲ ਫਲੈਜ ਸੀਗਾ ਮੂਸਾ ਜੱਟ 'ਚ ਫਿਰ ਵੀ ਕਿਤੇ ਕਿਤੇ ਹੈ ਨਾ ਦਿਖਾਈ ਦਿੰਦੇ ਸੀਗੇ ਸੋ ਕਿ ਕੋਈ ਐਸਾ ਮੂਮੈਂਟ ਜਦੋਂ ਸਰਤਾਜ ਤੋਂ ਮਤਲਬ ਕਿ ਕੋਈ ਕੰਮ ਕਢਾਉਣਾ ਹੋਵੇ ਥੋੜ੍ਹਾ ਜਿਹਾ ਨਹੀਂ ਇੱਕ ਤਾਂ ਖੈਰ ਸਰਤਾਜ ਵੈਸੇ ਹੀ ਨੈਚੁਰਲ ਪਰਫਾਰਮਰ ਹੈ ਅਤੇ ਮੈਂ ਵੀ ਕੋਸ਼ਿਸ਼ ਕਰਦਾ ਹੁੰਦਾ ਆਪਣੇ ਵੱਲੋਂ ਫਿਲਮ ਦੇ ਵਿੱਚ ਵੀ ਸੀਨਸ ਦੇ ਵਿੱਚ ਵੀ ਸੀਨ ਜਿੰਨੇ ਕੁ ਰੀਅਲ ਜਿਹੇ ਰਹਿਣ ਉਨਾ ਵਧੀਆ ਆ ਅਤੇ ਕਿਸੇ ਨੂੰ ਇੱਦਾਂ ਨਾ ਲੱਗੇ ਵੀ ਕੋਈ ਐਫਰਟ ਕਰ ਰਿਹਾ ਅਤੇ ਉਹੀ ਕੋਸ਼ਿਸ਼ ਸਾਡੀ ਰਹੀ ਹੈ ਇਸ ਫਿਲਮ 'ਚ ਵੀ ਤੁਸੀਂ ਫਿਲਮ ਦੇਖੀ ਆ ਵੀ ਮਹਿਸੂਸ ਕਰ ਰਹੇ ਹਰੀਸ਼ ਭਾਅ ਜੀ ਸਿਤਾਜ ਸਾਰੇ ਐਕਟਰ ਤੁਹਾਨੂੰ ਰੀਅਲ ਗੱਲਾਂ ਨੋਰਮਲ ਜਿਹੀਆਂ ਗੱਲਾਂ ਕਰਦੇ ਲੱਗਦੇ ਐਫਰਟ ਨਹੀਂ ਲੱਗ ਰਿਹਾ ਵੀ ਐਕਟਿੰਗ ਕਰ ਰਹੇ ਆ ਸੋ ਇਸ ਕਰਕੇ ਉਹ ਇਹਦੇ 'ਚ ਵੀ ਨਹੀਂ ਲੱਗਾ ਹਾਂ ਕਿਤੇ ਜੇ ਮੈਨੂੰ ਲੱਗਦਾ ਸੀਗਾ ਕੁਛ ਕਿ ਮੈਨੂੰ ਜੋ ਉਹਨੇ ਕਰਤਾ ਸ਼ਾਇਦ ਮੈਨੂੰ ਕਈ ਵਾਰ ਲੱਗਦਾ ਸੀਗਾ ਜਿੱਦਾਂ ਇੱਕ ਦੋ ਸੀਨ ਸੀਗੇ ਵੀ ਉਹਨੇ ਕਰ ਦਿੱਤੇ ਪਰ ਮੈਨੂੰ ਅੰਦਰੋਂ ਪਤਾ ਸੀ ਵੀ ਇਸ ਤੋਂ ਬੈਟਰ ਕਰ ਸਕਦੀ ਹੈ ਉਹ ਮੈਂ ਉਹਨੂੰ ਕਿਹਾ ਵੀ
बट अदरवाइज कोई इदा का नहीं है। हाँ थोड़ा क्लाइमैक्स सीन थोड़ा जहाँ सूँ औखा होया मतलब टाइम लगा सगा क्योंकि उन्होंने पहला बनाना पे बनाया अपने तरीके सैट किया पर बनते बनते चीज़ होंगी। तो अमित भाई जिम्मे है ना फिल्मा बहुत सारिया रिलीज़ हो रही है ना लॉकडाउन तो बाद हालांकि चलो एक हर्डल आया जो है ना लॉकडाउन का तो उस तो बाद फिल्म काफ़ी ज़्यादा रिलीज़ हुई हैं तो उन्होंने बहुत घट ही जो वी रिजल्ट दे सकिया उन्होंने रीज़न की मानते भाई। देखो एक रीज़न तो मैं हमेशा ये मनूंगा व्यक्ति शायद माड़ा कॉन्टेंट भी है भी जो कोई चंकी चीज़ कई बार की होंगे वा भी चीज़ चंकी नहीं बन के आँगी कई बार चीज़ क्योंकि लॉकडाउन वाला पीरियड क्या ना दो साल पहला की बनी हुई चीज़ दो साल बाद जो आएगी ना वो हल्का जहाँ तुम वो हाँ वो लगन लग जाता भी थोड़ा जहा स्टेल हो गया चीज़ भी जो अज दे अज मॉडर्न के चीज़ा हूँ लोग दो साल बाद कोविड तो बाद अलग तरीके सोचने लग गए पहला अलग तरीके सोच सी सिनेमा होर तरह का देख लिया लोगों ने नैटफ्लिक्स एमेजॉन सारा कुछ ईजी हो गया सो वो इस करके काफ़ी सारे फैक्टर्स है बाकी तो भाजी मैनू इदा लगता वा भी चंकी चीज़ बनाओ चंकी चीज़ सही तरीके लोगों तक प्रजेंट हो जाए वो वर्क कर जाएगी तो अपना कोशिश तो यही आप चंकी चीज़ बना सकते हैं अगे तो जनता थानू की लगता है कि एज अ डायरैक्टर के किदा दी फिल्मां पंजाबी च बननियां चाहीदियां कि जिहदे नाल कि पंजाब दा लैवल भी अप होवे पंजाबी इंडस्ट्री दा लैवल भी अप होवे। पहली चीज़ तो पंजाब च भी हर तरह की फिल्म बननी चाहिए कॉन्टेंट डिफरेंट बनना चाहिए जिदा असं सारे जो अपनी गल कर लिए राइटर्स डायरैक्टर सब अलग तरह के अलग तरह की सोच रखते हैं तो अलग तरह का कॉन्टेंट बनना चाहिए जिहड़ा कॉन्टेंट मैनू लगता कि मैं कंफर्टेबल है बनाने जिदा की मैं फिल्म बनाई है मैं कंफर्टेबल है रोमांटिक ड्रामा यह चीज़ करें तो मैंने करनिया चाहिए वह वो जिन्ना वध कॉन्टेंट जिन्ना वरायटी का कॉन्टेंट आऊगा लोग देखण आउणगे डेफिनेटली। लास्ट दे विच भाजी कोई ऑडियंस नूं मैसेज देना चाहते हो तेरे लिए फिल्म वालों है भाजी ऑडियंस नूं बहुत सिंपल जिहा इक्को ही मैसेज है कि असी एक फिल्म मेहनत नाल चंगी फिल्म बनाई है तो जो सानूं रिस्पोंस मिल रहा है लोगों का वो लग रहा है लोगों को पसंद आ रही है तो जिहड़ी ऑडियंस ने नहीं देखी है जिहड़े हले माइंड बना रहे हैं मेरी रिक्वेस्ट है उन्होंने कि प्लीज़ फिल्म देखना आओ तुम निराश नहीं होंगे तुम इस फिल्म को पसंद करोगे तुम लगेगा कि हाँ यार एक चंगी कोशिश चंगी फिल्म हुई है पंजाबी सिनेमा नू सपोर्ट करो क्योंकि फिर आ चीज़ा होर बनगियां जिदा तुम कह रहे हो नवा कॉन्टेंट नवा फ्रैश आऊगा जे सपोर्ट आऊगी तो ऑटोमैटिकली फिल्म भी आनगियां। थैंक यू सो मच भाजी तुम अपना टाइम दिता क्योंकि डायरैक्टर कैप्टन ऑफ द शिप होंगे है ना वो सारी मतलब कि जिम्मेवारी होंगी है तो एंड तक धड़कन वधी रहिंदी है। हाँ जी भाजी इस वेले तक सी मैं जो थिएटर जिन्नी बारी मर्जी प्रीव्यू किया हो जिन्नी बारी मर्जी फाइनल सब कुछ कर फाइनल स्क्रीनिंग कर ली सी बट जो इतने फिल्म देखी है वो होंदा तो रहिंदा है जी हाले भी। सो मच भाजी थैंक यू सो मच। सो ये सन जी फिल्म के डायरैक्टर अमित पराशर जी सो फिल्म तेरे लिए असं देख चुके हैं तो फिल्म बहुत वधिया सो ऑडियंस में भी यही अपील करना चाहेंगे कि फिल्म जाके एक बार जरूर देखो तो वध फिल्म में प्यार दो फिल्मा जाके सिनेमाघर ही देखनी चाहिए सो चैनल सतरंग अजे तक जिन्होंने सबसक्राइब नहीं किया सबसक्राइब कर लो मिलेंगे अगली वीडियो के आ गया धन्यवाद।